देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। मैं बहुत दुख है। देख लो मैं कर रहे किसान वास्ते मरता बता मैं किसान भला जमीन देगी मैं किसान वास्ते मरूंगा इंसान वास्ते मरूंगा तस्वीर उन्हां लोकां दे मुंह ते करारा तमाचा कहा जा सकता है जो कि इस अंदोलन नूं वखरे वखरे जात मजहब अते वखरे वखरी चीज़ा दे नाल जोड़दे ने अते इस अंदोलन नूं टालण दी कोशिश करदे ने। जिस व्यक्ति तस्वीर तुसीं वेखी है इसदा नाम हंसा है, पिंड कोड़ेनाथ, जिला संगरूर दा रहण वाला है। दिल्ली दे बूहे ते किसान अंदोलन लगातार जारी है अते कुछ इहो जिहियां तस्वीरां निकल के सामने आईयां जिन्हां ने इंसान अते इंसानियत नूं सोचण लई मजबूर कर दिता। यह हंसा है, तुसी सब तो पहले तस्वीर वेखो तुसी इस दी। आ देखो जी आ की होया ते इना समान लहू निकल दी। मैं समान काम करदा की तुहाडा नाम की है? मेरा नाम हंसा जी, पिंड कोड़े नाल। बहुत बहुत दुख होया किसानां नाल जो कुछ हो रहा तां करके आना पिया इत्थे। ए किसानां दे दुख नाल मैं अज ए पहुंच रहा। मैनु बहुत दुख है, मैनु इन्ना दुख है भी जिन्ना भी कह दे। आ देख लो कि मैं लोग निकल रहे ने बाहां ते ए किसानां वास्ते मरदा फिरदा मैं बिना किसानां दा भला होना चाहिए। तुहाडे कोल जमीन है नहीं फिर भी जमीर दी आवाज़ सुन के इत्थे आए हो? ना जमीन नहीं हैगी, मैं किसानां वास्ते मरूंगा इंसानां वास्ते मरूंगा दुनिया वास्ते पब्लिक वास्ते। ना तुहाडे हौसले नूं वेख के बहुत लोग सिक्ख्या ले रहे जिहड़े घरां 'च बैठे गल करदे सीगे अंदोलन विच आए हैं सवाल उठा रहे सीगे तुहानूं वेख के बहुत लोग हिम्मत ले रहे ने। मैं लोकां नूं ऐ कह रहा भी तुसीं रजाई ओढ़दे हो तुहानूं पता लगदा सही गल कहिंदा जी। मैं इक होर ओढ़ लो उत्थों दी इक होर ओढ़ दो रजाइयां लो ना उन्होंने शर्म नहीं आती लोगों उन्होंने शर्म नहीं ना बिल्कुल शर्म नहीं उन्होंने लोगों मैनू शर्म है जरा हथ नहीं गए बखा नहीं मैं काम धंधा करता फिर पाले मरदा रत्ता उन्होंने हक मिल जाए। मैं किसानों वास्ते सारी गल ये कर रहा किसानों तुम ऐ सोचो मेरा तो कुछ नहीं है मैं ब्याह नहीं बड़ा नहीं मैं रंडा मंडा कला बिल्कुल बिल्ला मैं सेवा इन्नी कर रहा भी अपने परिवार है जिन्ना जिन्नी संगत है अपने इंडिया है भी अपना इहदा कोई मसला हल हो जाए मसे हल तक फिरदा मैं ना जे ना मसला हल होया ना परते मैनू कुछ भी हो जाए मैं मैनू सेवा कर देंगे पहुँचाएंगे। तुसी अखा च पानी ना कड्डो तुहानू तुहाडे हौसले नूं बहुत लोग वेख तुहानू वेख के बहुत लोगों का हौसला आंदा कि हाँ भी ये बंदा खड़ा है तो असी क्यों नहीं जाते उत्थे। असी जे हुण दिल्ली पहुँचांगा है ना उत्थे बड़ साढ़े जा रहे ने बंदे नहीं ये तो एक मतलब के अज असी ऐ खड़े आ पागल बनी बिना पहला समान बहुत भेजता सी ने इतों टेंट जिन्ना भी कहने
ਤੁਹਾਨੂੰ ਭੁੱਖ ਨਹੀਂ ਆਉਣ ਦੇਵਾਂਗੇ। ਤੁਹਾਨੂੰ ਦੇਖ ਕੇ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਹੈ ਸੇਵਾ ਜ਼ਰੂਰ ਕਰਦੇ ਹੋਣੇ ਕਿ ਵੀ ਆਹ ਸਾਡਾ ਇਹ ਵੱਡਾ ਭਰਾ ਲੱਗਿਆ ਤਾਂ ਅਸੀਂ ਜ਼ਰੂਰ ਲੱਗਾਂਗੇ। ਨਾ ਬਹੁਤ ਫਰਕ ਬਾਈ, ਤੁਹਾਡਾ ਕੀ ਨਾਮ ਹੈ? ਰਾਮ ਕੁਮਾਰ ਜੀ। ਰਾਮ ਕੁਮਾਰ ਜੀ ਕਹਾਂ ਕੇ ਰਹਿਣ ਵਾਲੇ ਹੋ? ਜ਼ਿਲ੍ਹਾ ਸੰਗਰੂਰ, ਲਹਿਰਾ ਹਲਕਾ। ਬਾਈ ਜੀ ਨੂੰ ਤੁਸੀਂ ਦੇਖ ਰਹੇ ਹੋ ਕਾਫੀ ਸਮੇਂ ਤੋਂ, ਲਗਾਤਾਰ ਸੇਵਾ ਕਰ ਰਹੇ ਹੈ। ਸਾਡੇ ਗੁਆਂਢੀ ਹੈ ਜੀ। ਅੱਛਾ, ਹਾਂ, ਮਤਲਬ ਲਹਿਰਾ ਹਲਕਾ ਘੋੜੇ ਨਵੇਂ ਮਤਲਬ ਜ਼ਿਲ੍ਹੇ ਸੰਗਰੂਰ 'ਚ ਮੈਂਬਰ ਹੈ ਸਾਰੇ। ਪੂਰੀ ਸੇਵਾ ਕਰਦਾ ਜੀ, ਰਾਤ ਦਿਨ 11-11 ਵਜੇ ਲੈ ਕੇ ਕੰਮ ਕਰਦਾ ਵਿਚਾਰਾ। ਇੰਨੀ ਸੇਵਾ ਕਰਦਾ ਜੀ ਭਾਈ, ਇਹ ਮਤਲਬ ਕਿਸਾਨ ਜਿੱਤ ਕੇ ਜਾਣ ਇੱਥੇ ਸਾਰਾ ਉਹ ਜੇ ਇਹ ਕਹਿ ਜਦੋਂ ਜਾਵਾਂਗੇ, ਨਹੀਂ ਜਾਂਦੇ ਨਹੀਂ ਆਪਾਂ। ਕੱਲ੍ਹ ਇਹ ਸਲਾਹ ਸੀ ਬਈ ਚਲੋ ਲੰਗਰ ਬੰਦ ਕਰ ਦੇਈਏ, ਇਹ ਵਕਰ ਇਹ ਕਹਿਣ ਲੱਗੇ ਬਈ ਆਪਾਂ ਦੁਬਾਰੇ ਲੰਗਰ ਲਾਵਾਂਗੇ। ਕੁਝ ਪਿੰਡ ਤੋਂ ਘੋੜੇ ਨਵ ਤੋਂ ਕਹਿਤਾ ਲੋਕਾਂ ਨੇ ਬਈ ਤੁਸੀਂ ਉੱਥੇ ਰਹੋ, ਆਪਾਂ ਲੰਗਰ ਲਾਣਾ। ਕੀ ਲੱਗਦਾ ਹੁਣ ਜਿਸ ਤਰੀਕੇ ਨਾਲ ਇਹੋ ਜਿਹੇ ਲੋਕ ਜਦੋਂ ਲੱਗੇ ਹੋਏ ਨੇ, ਤਾਂ ਹੋਰ ਲੋਕਾਂ ਨੂੰ ਹੌਸਲਾ ਜ਼ਰੂਰ ਆਉਂਦਾ ਹੋਣਾ ਵੇਖ ਕੇ ਕਿ ਵੀ ਹਾਂ ਯਾਰ ਇਹੋ ਜਿਹੇ ਹੰਸ ਸਾਹਿਬ ਨਾਮ ਦਾ ਬੰਦਾ ਜਿਹੜਾ ਲੱਗਾ, ਇਹਨੂੰ ਵੇਖ ਕੇ ਜ਼ਰੂਰ ਹੌਸਲਾ ਜ਼ਰੂਰ ਮਿਲਦਾ ਹੋਣਾ। ਹਾਂ, ਜਿਸ ਤਰ੍ਹਾਂ ਇਸਦੇ ਦੋਵੇਂ ਵਾਹ ਨਹੀਂ, ਰਾਤ ਨੂੰ 11-11 ਵਜੇ ਲੱਗੇ ਬੰਦਾ ਕੰਮ ਕਰਦਾ ਨਹੀਂ, ਉਸਦੇ ਹਿਸਾਬ ਨਾਲ ਤਾਂ ਸਾਰਾ ਪੰਜਾਬ ਆਉਣਾ ਚਾਹੀਦਾ ਹੈ, ਬੱਚੇ ਜਨਾਨੀਆਂ ਸਾਰੀਆਂ ਆਉਣੀਆਂ ਚਾਹੀਦੀਆਂ। ਫਿਰ 26 ਤਾਰੀਖ ਤੋਂ ਤਾਂ ਪਹਿਲਾਂ ਸਾਰੇ ਪੰਜਾਬ ਆ ਜੂਗਾ। ਘਰੇ ਜਾਈਆਂ ਉਡ ਕੇ ਪੈਂਦੇ ਨੇ ਬਿਨਾਂ ਭਾਈ ਜੇ ਤੁਹਾਨੂੰ ਪਾੜਾ ਲੱਗਦਾ, ਇੱਕ ਇੱਕ ਹੋਰ ਲੈ ਲਓ, ਬੇਸ਼ਰਮੋ, ਤੁਹਾਨੂੰ ਸ਼ਰਮ ਕਿਉਂ ਨਹੀਂ ਆਉਜੂਗੀ? ਬਿਲਕੁਲ, ਤਾਂ ਵੇਖ ਸਕਦੇ ਹੋ ਗੁੱਸਾ ਇਹਨਾਂ ਦਾ ਜਾਇਜ਼ ਹੈਗਾ ਕਿਤੇ ਨਾ ਕਿਤੇ, ਜਦੋਂ ਕਿਉਂਕਿ ਗੱਲ ਜਿੱਥੇ ਜ਼ਮੀਰ ਦੀ ਆਈ ਹੈ ਤਾਂ ਇਹਨਾਂ ਕੋਲ ਬੇਸ਼ੱਕ ਜ਼ਮੀਨ ਨਹੀਂ ਹੈਗੀ ਪਰ ਇਹਨਾਂ ਕੋਲ ਜ਼ਮੀਰ ਜ਼ਰੂਰ ਹੈ। ਜ਼ਮੀਰ ਦੀ ਆਵਾਜ਼ ਸੁਣ ਕੇ ਇਹ ਇੱਥੇ ਆਏ ਹੋਏ ਨੇ, ਲਗਾਤਾਰ ਇੱਥੇ ਸੇਵਾ ਕਰ ਰਹੇ ਨੇ, ਬਰਤਨਾਂ ਦੀ ਸੇਵਾ ਕਰ ਰਹੇ ਨੇ। ਜਦੋਂ ਲੰਗਰ ਤਿਆਰ ਹੁੰਦਾ ਹੈ, ਲੰਗਰ ਵਰਤਾਇਆ ਜਾਂਦਾ ਹੈ, ਹੱਥ 'ਤੇ ਇਹਨਾਂ ਦੇ ਸੱਟ ਵੀ ਵੱਜ ਚੁੱਕੀ ਹੈ ਸੇਵਾ ਕਰਦੇ ਕਰਦੇ। ਲਗਾਤਾਰ ਇਸੇ ਤਰੀਕੇ ਨਾਲ ਇਹ ਸੇਵਾ ਇੱਥੇ ਕਰਦੇ ਰਹਿੰਦੇ ਨੇ। ਇਹੋ ਜਿਹੇ ਲੋਕ ਬੇਸ਼ੱਕ ਤੁਹਾਨੂੰ ਘੱਟ ਵੇਖਣ ਨੂੰ ਮਿਲਦੇ ਨੇ, ਪਰ ਹੌਸਲਾ ਇਹ ਲੋਕ ਜ਼ਰੂਰ, ਵੱਡੇ ਵੱਡਿਆਂ ਦਾ ਹੌਸਲਾ ਜੋ ਹੈ ਉਸਨੂੰ ਇੱਕ ਮਿਸਾਲ ਕਾਇਮ ਕਰ ਦਿੰਦੇ ਨੇ ਕਿ ਕੰਮ ਕਿਸ ਤਰੀਕੇ ਨਾਲ ਹੁੰਦਾ ਹੈ। ਇੱਧਰ ਲੰਗਰ ਚੱਲ ਰਿਹਾ, ਇਸੇ ਲੰਗਰ ਵਿੱਚ ਹੰਸਾ ਜਿਹੜਾ ਹੈ ਇਹ ਲਗਾਤਾਰ ਸੇਵਾ ਕਰਦਾ ਆ ਰਿਹਾ ਹੈ, ਜਿਸ ਨੂੰ ਵੇਖ ਕੇ ਦੂਜੇ ਲੋਕ ਜੋ ਨੇ ਉਹ ਜ਼ਰੂਰ ਉਤਸ਼ਾਹਿਤ ਜ਼ਰੂਰ ਹੁੰਦੇ ਨੇ ਕਿ ਉਹਨਾਂ ਵੱਲੋਂ ਵੀ ਇਹ ਸੇਵਾ ਕੀਤੀ ਜਾਣੀ ਹੈ ਅਤੇ ਇਸ ਵਿੱਚ ਹਿੱਸਾ ਪਾਇਆ ਜਾਣਾ ਹੈ। ਦੂਜੇ ਪਾਸੇ ਕੁਝ ਮੋਹਤਵਰ ਬੰਦੇ ਜੋ ਨੇ ਉਹ ਇੱਥੇ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇੱਥੇ, ਇਹਨਾਂ ਵੱਲੋਂ ਵੀ ਤਿਆਰੀ ਕੀਤੀ ਜਾ ਰਹੀ ਹੈ ਕਿਉਂਕਿ ਲੰਗਰ ਭੋਜਨ ਦੁਆਰਾ ਤੋਂ ਬਣਨਾ ਹੈ। ਬਾਈ, ਤੁਹਾਡਾ ਕੀ ਨਾਮ ਹੈ? ਗੁਰਸੇਵ ਸਿੰਘ, ਪਿੰਡ ਘੋੜੇ ਨਾਮ, ਜ਼ਿਲ੍ਹਾ ਸੰਗਰੂਰ ਜੀ। ਅਸੀਂ ਜਿਹੜਾ ਹੰਸਾ ਬੰਦਾ ਇੱਥੇ ਸੇਵਾ ਕਰ ਰਿਹਾ ਹੈ, ਇਹਦੇ ਬਾਰੇ ਜ਼ਰੂਰ ਜਾਣਨਾ ਚਾਹਾਂਗੇ, ਸ਼ੁਰੂ ਤੋਂ ਇਸ ਤਰੀਕੇ ਦਾ ਹੈ, ਕੀ ਗੱਲ ਕੀ ਹੋਈ ਸੀ? ਇਹ ਜੀ ਛੋਟਾ ਹੁੰਦਾ ਸੀ, ਛੋਟੇ ਹੁੰਦੇ ਹੋਏ ਇਹਦਾ ਪਿਤਾ ਜੀ ਨੌਕਰੀ ਕਰਦਾ ਸੀ ਆਪਣੇ ਅਰਸੌਲੀ। ਇਹ ਛੋਟਾ ਹੁੰਦਾ ਕਹਿੰਦਾ ਮੈਂ ਚਾਹ ਪੀਵਾਂ ਕੱਪਾਂ 'ਚ, ਉਹ ਉੱਤੇ ਚੜ ਗਿਆ ਖੰਭੇ 'ਤੇ, ਉੱਥੋਂ ਇਹਦੀ ਛੱਟ ਹੋ ਗਈ, ਦੋਨੇ ਬਾਹਾਂ ਕੱਟੀਆਂ ਗਈਆਂ। ਉਹ ਤੋਂ ਬਾਅਦ ਕੱਟੀਆਂ ਗਈਆਂ, ਡਾਕਟਰ ਕਹਿੰਦਾ ਵੀ ਟੀਕਾ ਲਾ ਦਿੰਦੇ ਹਾਂ ਅਸੀਂ। ਇਹਦੀ ਮਾਂ ਬਾਪ ਕਹਿੰਦੇ ਅਸੀਂ ਪੁੱਤ ਨੂੰ ਅਸੀਂ ਜਦ ਤੱਕ ਬੈਠੇ ਹਾਂ ਅਸੀਂ ਉਹ ਖਮਾਵਾਂਗੇ ਪਿਆਵਾਂਗੇ। ਹੁਣ ਇਹ ਸੇਵਾ ਵੀ ਕਰਦਾ ਲੰਗਰ 'ਚ, ਇਹਦੀ ਮਾਂ ਹੈ, ਇਹਦੇ ਭਾਈ ਨੇ ਸਾਰੀ ਸੇਵਾ ਇਹਦੀ ਕਰਦੇ ਨੇ ਜੀ। ਉਹ ਕੱਪੜੇ ਕੁੱਪੜੇ ਤਾਂ ਆਪ ਹੀ ਧੋ ਲੈਂਦਾ, ਇਹ ਰੋਟੀ ਵੀ ਖਾ ਲੈਂਦਾ, ਪਕਾ ਕੇ ਉਹ ਦਿੰਦੇ ਨੇ। ਹੁਣ ਜਿੰਨੇ ਦੀ ਇੱਥੋਂ ਦੀ ਸੇਵਾ ਚੱਲੀ ਹੈ ਉੱਦਾਂ ਦਾ ਸਾਡੇ ਕੋਲ ਲੰਗਰ 'ਚ ਹੈ, ਦਿਨ ਰਾਤ ਕੰਮ ਕਰਦਾ ਹੈ, ਰਾਤ ਨੂੰ ਵੀ ਪਹਿਰਾ ਦਿੰਦਾ ਹੈ, ਕਿਉਂ 2-2:30 ਵਜੇ ਤੱਕ ਗੱਡੀਆਂ ਆਈ ਜਾਂਦੀਆਂ, ਚਾਹ ਪਾਣੀ ਇਹੀ ਕਰਦਾ ਜੀ, ਕਿਉਂ ਸਾਨੂੰ ਵੀ ਟਾਈਮ ਘੰਟਾ ਕੁ ਸੌਣ ਨੂੰ ਮਿਲਦਾ ਹੈ, ਬਾਕੀ ਇਹ ਕੰਮ ਕਰਦਾ, ਬਹੁਤ ਕੰਮ ਕਰਦਾ ਜੀ ਇਹਦੀ। ਇਹਨੂੰ ਵੇਖ ਕੇ ਹੋਰ ਵੀ ਬਹੁਤ ਲੋਕ ਹੌਸਲੇ ਜਾਂਦੇ ਹੋਣੇ ਕਿ ਯਾਰ ਵੀ ਇਹ ਵਿਅਕਤੀ ਇਸ ਤਰੀਕੇ ਨਾਲ ਦਿਵਿਆਂਗ ਹੋਣ ਦੇ ਬਾਵਜੂਦ ਹੱਥ ਹੈ ਨਹੀਂ ਦੋਨੇ, ਫਿਰ ਵੀ ਇੰਨੀ ਸੇਵਾ ਕਰ ਰਿਹਾ, ਤਾਂ ਜ਼ਰੂਰ ਲੋਕਾਂ ਦਾ ਵੀ ਹੌਸਲਾ ਜ਼ਰੂਰ ਆਉਂਦਾ ਹੋਣਾ ਕਿਤੇ ਨਾ ਕਿਤੇ ਵੇਖ ਕੇ। ਹਾਂ ਬਾਈ ਜੀ, ਕਿਉਂਕਿ ਸਾਡੇ ਕੋਲ ਆਪਣੇ ਛੋਟੇ ਭਾਈ, ਅਸੀਂ ਤਾਂ ਛੋਟੇ ਭਾਈ ਨਹੀਂ ਕਹਿੰਦੇ ਕਿ ਸੱਜੇ ਖੱਬੇ ਹੱਥ ਆਖਾਂਗੇ ਹਰਿਆਣੇ ਵਾਲਿਆਂ ਨੂੰ, ਕਿਉਂ ਸੱਜੇ ਖੱਬੇ ਹੱਥ ਹੋ ਗਏ, ਸਾਡੇ ਹੁੱਕਾ ਵੀ ਸਾਡਾ ਸਾਂਝਾ ਹੋ ਗਿਆ। ਇਹਦੀ ਭਾਵਨਾ ਉਹਨੂੰ ਦੇਖ ਕੇ ਕਹਿੰਦਾ ਇਹ ਵੀ ਸੇਵਾ ਕਰਕੇ ਜਾਂਦੇ ਨੇ ਹਰਿਆਣੇ ਵਾਲੇ ਬਾਈ, ਛੋਟੇ ਭਾਈ, ਇਹ ਵੀ ਸੇਵਾ ਕਰਕੇ ਲੰਗਰ 'ਚ ਜਾਵਾਂਗੇ। ਇਹਨਾਂ ਨੇ ਵੀ ਇਹਨਾਂ ਦੀ ਤੋਂ ਸਿੱਖ ਲਿਆ ਵੀ ਇੱਕ ਦੋ ਬਿਨਾਂ ਬਾਂ ਤੋਂ ਸੇਵਾ ਕਰ ਰਿਹਾ, ਅਸੀਂ ਵੀ ਕਰ ਰਹੇ ਹਾਂ। ਇਹ ਦੇਖੋ ਸਾਡੇ ਕੋਲ ਬੈਠੇ ਨੇ ਭਾਈ, ਸਬਜ਼ੀ ਕੱਟ ਰਹੇ ਨੇ, ਇਹ ਵੀ ਹਰਿਆਣੇ ਤੋਂ ਨੇ, ਕਿੰਨੀ ਸੇਵਾ ਕਰ ਰਹੇ ਨੇ ਬਾਈ ਜੀ, ਹਰਿਆਣੇ ਦੇ ਨੇ ਸਾਰੇ ਬਾਈ, ਹਰਿਆਣੇ ਦੇ ਨੇ। ਇਹਨਾਂ ਨੂੰ ਜਜ਼ਬਾ ਪੈ ਗਿਆ ਵੀ ਬਿਨਾਂ ਹੱਥ ਵਾਲਾ ਸੇਵਾ ਕਰ ਸਕਦਾ, ਅਸੀਂ ਵੀ ਕਰਦੇ ਹਾਂ। ਉਹ ਜਿਹੜੇ ਲੰਗਰ ਵਰਤਾ ਰਹੇ ਨੇ ਉਹ ਵੀ ਆਪਣੇ ਛੋਟੇ ਭਾਈ ਨੇ, ਖੱਬੇ ਸੱਜੇ ਕਹਿ ਦਿੰਦੇ ਹਾਂ ਅਸੀਂ, ਛੋਟੇ ਤਾਂ ਕਹਿੰਦੇ ਨਹੀਂ ਹੈ, ਛੋਟੇ ਇੱਕ ਭੈਣ ਕਹਿ ਗਈ ਸੀ ਵੀ ਕਹਿੰਦੇ ਇਹਨਾਂ ਨੂੰ ਛੋਟੇ ਭਾਈ ਨਾ ਕਹਿ ਕਰ, ਸੱਜੇ ਖੱਬੇ ਹੱਥ ਕਹਿ ਦਿਆ ਕਰੋ, ਬਰਾਬਰ। ਬਿਲਕੁਲ, ਤਾਂ ਜਿਹੜੇ ਲੋਕ ਤੁਸੀਂ ਵੇਖ ਸਕਦੇ ਹੋ ਤਸਵੀਰ ਤੁਹਾਡੇ ਸਾਹਮਣੇ ਇਸ ਤਰੀਕੇ ਦੀ ਆਈ ਹੈ ਕਿ ਉਸ ਵਿਅਕਤੀ ਨੇ ਉਹਨਾਂ ਨੂੰ ਸੇਵਾ ਲਈ ਵੀ ਮਜਬੂਰ ਕੀਤਾ ਹੈ, ਜਿਹਨਾਂ ਕਿ ਸਵਾਗਤ ਕੀਤਾ ਉਹਨਾਂ ਲੋਕਾਂ ਦਾ ਜੋ ਕਿ ਅੰਦੋਲਨ ਨੂੰ ਲੈ ਕੇ ਆਏ ਸੀਗੇ। ਬਾਈ ਜੀ, ਜਿਹੜਾ ਹੰਸਾ ਸੇਵਾ ਕਰ ਰਿਹਾ ਹੈ ਇਹਦੇ ਬਾਰੇ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਅਸੀਂ ਵੇਖਿਆ ਬੜੀ ਹਿੰਮਤ ਨਾਲ, ਜਜ਼ਬੇ ਨਾਲ ਸੇਵਾ ਕਰ ਰਿਹਾ। ਬਾਈ ਜੀ, ਅਸੀਂ ਇੱਥੇ ਆਏ ਸੀ, ਜਦੋਂ ਅਸੀਂ ਦੇਖਿਆ ਇੱਥੇ ਆ ਕੇ ਵੀ ਬੰਦੇ ਦੇ ਦੋਈ ਬਾਹਾਂ ਨਹੀਂ ਹੈਗੀਆਂ, ਬੜਾ ਜਜ਼ਬਾਤ ਜ਼ੋਰ ਨਾਲ ਸੇਵਾ ਕਰਦਾ, ਭਾਂਡੇ ਵੀ ਧੋਂਦਾ, ਅੰਦਰੋਂ ਲਾ ਕੇ ਰਾਸ਼ਨ ਵੀ ਚੱਕ ਚੱਕ ਕੇ ਲਿਆਉਂਦਾ, ਪ੍ਰਸ਼ਾਦੇ ਵੀ ਵਰਤਾਉਂਦਾ। ਸਾਡਾ ਵੀ ਮਨ ਕਰਿਆ ਵੀ ਯਾਰ ਅਸੀਂ ਇੱਥੇ
ਸਾਡਾ ਜ਼ਿਲ੍ਹਾ ਫਤਿਹਾਬਾਦ ਪਿੰਡ ਰੂਪਾਵਾਲੀ ਹਰਿਆਣੇ ਤੋਂ ਅਸੀਂ ਤਹਿਸੀਲ ਢਵਾਣਾ ਸਾਡਾ ਵੀ ਰੁਕ ਕੇ ਸਾਡਾ ਵੀ ਦਿਲ ਕਰਿਆ ਵੀ ਯਾਰ ਇਹ ਬੰਦਾ ਸੇਵਾ ਕਰਦਾ ਅਸੀਂ ਵੀ ਨਾਲੇ ਹੱਥ ਵਟਾਈਏ ਸਾਡਾ ਪੂਰੀ ਪਿੰਡ ਦੇ ਲੋਕ ਆਏ ਸੀਗੇ ਅਸੀਂ ਇੱਥੇ ਹੀ ਰੁਕ ਗਏ ਅਸੀਂ ਬਾਰਡਰ 'ਤੇ ਜਾਣਾ ਸੀ ਵੀ ਬਾਰਡਰ 'ਤੇ ਜਾਣ ਦਾ ਕੋਈ ਫਾਇਦਾ ਨਹੀਂ ਇੱਥੇ ਜਦੋਂ ਇਹੋ ਜਿਹੇ ਬੰਦੇ ਸੇਵਾ ਕਰਦੇ ਨੇ ਜਿੱਥੇ ਸਾਰਾ ਭਾਈਚਾਰਾ 36 ਬਰਾਦਰੀਆਂ ਬੈਠੀਆਂ ਨੇ ਅਸੀਂ ਵੀ ਇੱਥੇ ਆ ਕੇ ਰੁਕ ਕੇ ਆ ਤੁਹਾਡੇ ਸਾਹਮਣੇ ਸੇਵਾ ਕਰਨ ਲੱਗੇ ਹਾਂ ਮਨ ਕਰਦਾ ਵੀ ਇੱਥੇ ਇੱਕ ਰੱਬ ਵੱਸਦਾ ਅੱਜ ਇਹ ਜਿਹੜੀ ਜਿੱਤ ਵਾਸਤੇ ਆਏ ਹਾਂ ਅਸੀਂ ਇਹ ਸਾਨੂੰ ਲੱਗਦਾ ਵੀ ਅਸੀਂ ਇਹ ਜਿੱਤ ਲੈ ਕੇ ਜਾਵਾਂਗੇ ਪਿੰਡ ਨੂੰ ਬਿਲਕੁਲ ਤਾਂ ਤਸਵੀਰਾਂ ਆਪਦੇ ਵਿੱਚ ਅਨਮੋਲ ਨੇ ਅਨਮੋਲ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਜਿਹੜਾ ਹੰਸਾ ਹੈ ਬੇਸ਼ੱਕ ਸੇਵਾ ਕਰਦੇ ਕਰਦੇ ਉਹਦੇ ਹੱਥ ਜੋ ਨੇ ਜ਼ਖਮੀ ਹੋ ਗਏ ਨੇ ਹਲਕਾ ਹਲਕਾ ਖੂਨ ਆਉਣਾ ਸ਼ੁਰੂ ਹੋ ਗਿਆ ਪਰ ਉਹਦੀ ਸੇਵਾ ਲਗਾਤਾਰ ਜਾਰੀ ਹੈ ਉਸ ਨੂੰ ਵੇਖ ਕੇ ਜੋ ਆਉਣ ਜਾਣ ਵਾਲੇ ਲੋਕ ਨੇ ਉਹ ਵੀ ਰੁਕ ਕੇ ਇੱਥੇ ਸੇਵਾ ਜ਼ਰੂਰ ਕਰਕੇ ਜਾਂਦੇ ਨੇ ਕਿ ਯਾਰ ਇਹ ਬੰਦਾ ਇੱਥੇ ਸੇਵਾ ਕਰ ਰਿਹਾ ਤਾਂ ਪੂਰੇ ਅਸੀਂ ਬਿਲਕੁਲ ਸਹੀ ਹਾਂ ਸਲਾਮਤ ਹਾਂ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ ਅਸੀਂ ਸੇਵਾ ਤੋਂ ਪਿੱਛੇ ਕਿਉਂ ਹਟੀਏ ਤਾਂ ਇਹੋ ਜਿਹੇ ਲੋਕ ਜੋ ਨੇ ਅੰਦੋਲਨ ਵਿੱਚ ਇੱਕ ਅਹਿਮ ਹਿੱਸਾ ਹੁੰਦੇ ਨੇ ਜਿਨ੍ਹਾਂ ਕਰਕੇ ਕਿਸਾਨਾਂ ਦੀ ਜਿੱਤ ਜੋ ਹੈ ਹੋਰ ਜ਼ਿਆਦਾ ਨਜ਼ਦੀਕ ਆ ਜਾਂਦੀ ਹੈ ਦਿੱਲੀ ਤੋਂ ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਸੂਰਜ ਪ੍ਰਕਾਸ਼ ਦੈਨਿਕ ਸਵੇਰਾ ਟੀਵੀ ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ ਪੰਡਿਤ ਮੌਲਵੀ ਬੇਗਮ ਤਾਂਤਰਿਕ ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚ ਅਨਬਨ ਵਿਦੇਸ਼ ਚ ਪੱਕਾ ਹੋਣਾ ਕਾਰੋਬਾਰ ਦਾ ਨਾ ਚੱਲਣਾ ਸਿਰਫ 31 ਘੰਟਿਆਂ ਵਿੱਚ ਸਮਾਧਾਨ ਫ੍ਰੀ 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 ਮੀਆਂ ਰਫੀਕ ਮੁਹੰਮਦ ਮੋਬਾਈਲ 84374 94 647 84374 94 648